ਅੰਮ੍ਰਿਤਸਰ ਸੀਆਈਏ ਸਟਾਫ ਨੇ ਘਰਾਂ ਵਿੱਚ ਚੋਰੀਆਂ ਕਰਨ ਵਾਲੇ ਇੱਕ ਗਿਰੋਹ ਦੇ ਦੋ ਸਦੱਸਿਆਵਾਂ ਨੂੰ ਗ੍ਰਿਫਤਾਰ ਕਰਕੇ ਉਹਨਾਂ ਦੇ ਕੋਲੋਂ ਚੋਰੀ ਕੀਤਾ ਹੋਇਆ ਸਮਾਨ ਬਰਾਮਦ ਕੀਤਾ ਹੈ। ਪੁਲਿਸ ਨੇ ਇਹਨਾਂ ਯੁਵਕਾਂ ਨੂੰ ਉਸ ਵੇਲੇ ਗ੍ਰਿਫਤਾਰ ਕੀਤਾ ਜਦ ਇਹ ਚੋਰੀ ਕੀਤਾ ਹੋਇਆ ਸਮਾਨ ਵੰਡ ਰਹੇ ਸੀ। ਪੁਲਿਸ ਨੇ ਮਾਮਲਾ ਦਰਜ ਕਰ ਜਾਂਚ ਸ਼ੁਰੂ ਕਰ ਦਿੱਤੀ। ਆਰੋਪੀਆਂ ਦਾ ਇੱਕ ਸਾਥੀ ਭੱਜਣ ਵਿੱਚ ਕਾਮਯਾਬ ਰਿਹਾ। ਵਿਸ਼ਾਲ ਇਲੀਅਸ ਕਾਲੂ ਨੂਰੀ ਮੁਹੱਲੇ ਦਾ ਰਹਿਣ ਵਾਲਾ ਭਗਤਾਂ ਵਾਲੇ ਪਵਨਦੀਪ ਉਰਫ ਚਿੜੀ ਇਹ ਮੂਲੇ ਚੱਕ ਦਾ ਰਹਿਣ ਵਾਲਾ ਜੀ। ਇਹ ਦੋਵੇਂ ਬੰਦੇ ਅਸੀਂ ਅਰੈਸਟ ਕੀਤੇ ਆ ਔਰ ਇਹਨਾਂ ਕੋਲ ਕਾਫੀ ਮਾਤਰਾ 'ਚ ਅਸੀਂ ਸਮਾਨ ਵੀ ਬਰਾਮਦ ਕਰ ਲਿਆ ਜਿਹਦੇ 'ਚ 5 LCD 5 ਪੱਖੇ ਗੈਸ ਸਿਲੰਡਰ ਵਾਸ਼ਿੰਗ ਮਸ਼ੀਨ AC ਅਤੇ ਹੋਰ ਵੀ ਕਾਫੀ ਕੁਛ ਇਲੈਕਟ੍ਰੋਨਿਕ ਚੁੱਲ੍ਹਾ ਕਾਫੀ ਕੁਛ ਸਮਾਨ ਜੋ ਇਹਨਾਂ ਤੋਂ ਬਰਾਮਦ ਕੀਤਾ ਔਰ ਦੋ ਦੋਸ਼ੀ ਇਹਨਾਂ ਦੇ ਨਾਲ ਦੇ ਜਿਹੜੇ ਗ੍ਰਿਫਤਾਰ ਕਰਨੇ ਬਾਕੀ ਹੈ ਜਿਨ੍ਹਾਂ ਦੀ ਗ੍ਰਿਫਤਾਰੀ ਤੋਂ ਬਾਅਦ ਹੋਰ ਵੀ ਸਾਨੂੰ ਚੀਜ਼ਾਂ ਰਿਕਵਰ ਹੋਣ ਦੀ ਆਸ। ਇਹਨਾਂ 'ਤੇ ਕਾਫੀ ਕੇਸ ਦਰਜ ਨੇ ਥਾਣਾ ਡਿਵੀਜ਼ਨ 'ਚ ਵੀ ਦਰਜ ਨੇ ਔਰ 6 ਪਰਚੇ ਇਹਨਾਂ 'ਤੇ ਗੁਰਦਾਸਪੁਰ ਡਿਸਟ੍ਰਿਕਟ 'ਚ ਵੀ ਦਰਜ ਨੇ ਔਰ ਕਾਫੀ ਵੱਡਾ ਇਹ ਗੈਂਗ ਜਿਹੜਾ ਅਸੀਂ ਬਰਸ਼ ਕੀਤਾ ਔਰ ਉਸ ਦਿਨ ਤੋਂ ਇਹ ਏਰੀਆ 'ਚ ਬਿਲਕੁਲ ਸ਼ਾਂਤੀ ਜਿਸ ਦਿਨ ਦਾ ਇਹਨਾਂ ਨੂੰ ਅਸੀਂ ਅਰੈਸਟ ਕੀਤਾ। ਅੰਮ੍ਰਿਤਸਰ ਤੋਂ ਗਜਿੰਦਰ ਸਿੰਘ ਕਿੰਗ ਦੀ ਰਿਪੋਰਟ, ਚੈਨਲ 2।